इस बार होने जा रही ओलंपिक खेडों के लिए भारत के वख-वख टीमों के नुमाइंदगी करने लिए अमृतसर जिले के पांच खिडारी जिहड़े ने शामिल ने। अज पंजाब के खेड मंत्री ने उन्होंने गलबात की है तो चार जिहड़े लड़के ने यह वख-वख टीमों के खेड रहे हैं। गुरजीत कौर भारत की टीम के खेडन वाली इकलौती पंजाब की खिडारी है। अजनाला तहसील के रहने वाले ने मियादियां पिंड के सब सारे पंजे परिवार इतने अज पहुंचे सन जिला प्रशासन के। सब तो पहला गुरजीत कौर के परिवार के नाल असीं गलबात करते हैं। गुरजीत कौर के सिस्टर जिहड़े खुद हॉकी के एक कोच ने संसारपुर। तो प्रदीप कौर जी तुसीं सब तो पहला की कहना चाहते हो जिहड़ी गुरजीत की सिलैक्शन हुई है? सत श्री अकाल भाजी, मैं कहना बहुत खुशी वाली गल है कि गुरजीत जो कि टोको ओलंपिक वास्ते 2020 वास्ते सिलेक्शन हुई है। असीं बहुत खुश हैं। सारे अमृतसर जिले के डीसी ऑफिस डीसी साहब एडीसी साहब और डायरेक्टर जो कि डीएसओ साहब सारे लिए बहुत ही खुशी की गल है और परिवार बहुत ही खुश है कि 2020 टोको ओलंपिक वास्ते गुरजीत जो कि पंजाब की कल्ली खिडारन है और चार लड़के जा रहे हैं अमृतसर जिले के। इस दे नाल जिहड़ा इलाके दा नाम रोशन हुंदा है गुरजीत नाल गल हुई किन्ना फखर महसूस करदी जां परिवार जां इलाके वाले किन्ना फखर महसूस? सारे बहुत फर्क महसूस करते हैं जो कि देखो एक पंजाब और इंडिया दा नाम रोशन करना बच्चे के लिए बहुत जरूरी है। इस करके सारे लिए बहुत ही माण वाली गल है कि पंजाब की जो लड़की है कल्ली लड़की है हॉकी टीम विच जो कि पंजाब दा और इंडिया दा नाम रोशन कर रही है। हॉकी दे कोच हो तुसी उन्होंने बकायदा कोचिंग दी पर इत्थों तक पहुंचने दा सफर जिहड़ा सी ओह किन्ना औखा रहा किवें तुसी बयान करदे हो जी? देखो ओलंपिक तक पहुंचने दा सफर तो बहुत औखा वा। शुरू तो नैशनल स्कूल कॉलेज फिर नैशनल इंटरनेशनल फिर ओलंपिक एशियन गेम्स वर्ल्ड कप कॉमनवेल्थ सारे टूर्नामेंट खेल के फिर ओलंपिक वास्ते क्वालीफाई होता है। बहुत बड़ा सफर है। इस तो पहला गुरजीत ने केड़े केड़े जिहड़े टूर्नामेंट दे विच शिरकत की है जी? एशियन गेम्स गुरजीत का सिल्वर मैडल है, वर्ल्ड कप कॉमनवेल्थ वर्ल्ड कप एशिया कप सारे टूर्नामेंट गुरजीत ने खेले। अज खेड मंत्री साहब ना की गलबात हुई उन्होंने की तुहानू कोई इनामी राशि भी दिती है की कोई गलबात उन्होंने? उन्होंने कहा वा कि जो तुसी खेड के वापस आओ जो कि पॉलिसी के हिसाब ना बनी है राशि उस हिसाब ना बच्चों का सम्मान जो भी मान सम्मान उन्होंने किया जाएगा। इस वक्त ध्यान जिहड़ा वा गुरजीत इस वक्त कित्थे है जिहड़े कैंप दे विच कदों तों गए ने? इस टाइम तक गुरजीत बैंगलोर है, कैंप काफ़ी टाइम तो चल रहा वा, कंटिन्यू कैंप चल रहा वा। उस तो बाद टीम हुण नैक्सट मंथ टीम जाएगी। ओलंपिक्स के लिए जिहड़ियां सी करोना करके डिले भी हुई सीगियां ओलंपिक्स तो मेनटेन रखने लिए किवें दा लगातार उस तरह ही अपने तैयारी जिहड़ी सीगी लगातार अगे वध गई इंतजार वधदा गया तो की गुरजीत नाल गल हुई दिमाग मैंटली तौर दे उपर किन्ना क इस चीज़ ने असर किया? देखो जो ओलंपिक एक साल लेट होने करके फिर भी जो हॉकी इंडिया ने उपराला किया कि लगातार जो भी मैन और वूमेन का कैंप कंटिन्यू चलता रहा वा। इस करके उन्होंने जो भी कोचिज था जो भी उन्होंने प्लेयर्स मोटिवेट किया और सरकार ने जो भी सेंटर गवर्नमेंट ने मोटिवेट किया प्लेयर उन्होंने कंटिन्यू कैंप चलता रहा। उम्मीद है किन्नी उम्मीद है कि भारतीय टीम जिहड़ी है वो मैडल जीत गोल्ड मैडल जीत के लियाएगी मोराल किन्ना खाई है उन्होंने? असीं पूरी उम्मीद करते हैं कि जो कि मैन और वूमेन दोनों टीम गोल्ड मैडल जीत के लियावे और असीं दुआवां देने हैं कि दोनों टीमां नूं ऑल दी बेस्ट और अपना वधिया वधिया करन। गुरजीत दे पिता जी भी साडे नाल ने। सर की नाम है जी तुहाडा? ਮੇਰਾ ਨਾਮ ਸਰਦਾਰ ਸਤਨਾਮ ਸਿੰਘ ਜੀ। ਸਤਨਾਮ ਸਿੰਘ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਬੇਟੀ ਦੀ ਇਸ ਅਚੀਵਮੈਂਟ ਤੇ ਪਹਿਲੀ ਪੰਜਾਬ ਦੇ ਵੱਲੋਂ ਜੋ ਖੇਡ ਰਹੇ ਨੇ ਇੱਕ ਇਕੱਲੇ ਖਿਡਾਰੀ ਇਕੱਲੀ ਪੰਜਾਬੀ ਨੇ ਹਾਕੀ ਟੀਮ? ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਜੀ ਕਿਉਂਕਿ ਸਾਡੇ ਲੜਕੇ ਜਿਹੜੇ ਪੰਜਾਬ 'ਚੋਂ ਇਕੱਲੇ ਆ ਚਾਰ ਲੜਕੇ ਆ ਅਤੇ ਇਕੱਲੀ ਲੜਕੀ ਆ। ਲੋਕ ਤਾਂ ਲੜਕੀਆਂ ਨੂੰ ਚਾਹੁੰਦੇ ਵੀ ਨਾ ਹੋਣ ਤਾਂ ਪਰ ਅਸੀਂ ਚਾਹੁੰਦੇ ਹਾਂ ਵੀ ਲੜਕੀਆਂ ਹੋਣ ਤਾਂ ਇਸ ਤਰ੍ਹਾਂ ਦੀਆਂ ਹੋਣ ਜਿਹੜੀਆਂ ਕਿ ਪੰਜਾਬ ਇੰਡੀਆ ਦਾ ਨਾਮ ਜਿਹੜਾ ਰੋਸ਼ਨ ਕਰਨਾ ਹੈ। ਇੱਥੋਂ ਤੱਕ ਪਹੁੰਚਣਾ ਸਫ਼ਰ ਕਿਵੇਂ ਰਿਹਾ ਤੁਸੀਂ ਤੁਹਾਡੇ ਵੱਡੇ ਜਿਹੜੇ ਬੇਟੇ ਨੇ ਬੇਟੀ ਨੇ ਉਹ ਵੀ ਖੁਦ ਹਾਕੀ ਦੇ ਕੋਚ ਨੇ ਇੱਥੋਂ ਤੱਕ ਪਹੁੰਚੇ ਨੇ ਕਿੰਨਾ ਕੁ ਔਖਾ ਸਫ਼ਰ ਰਿਹਾ ਗੁਰਜੀਤ ਲਈ? ਸਫ਼ਰ ਤਾਂ ਬਹੁਤ ਔਖਾ ਰਿਹਾ ਜੀ ਕਿਉਂ ਸੱਟਾਂ ਬਹੁਤ ਲੱਗਦੀਆਂ ਰਹੀਆਂ ਨੇ ਕਿਉਂ ਸਾਡਾ ਵੀ ਸਫ਼ਰ ਬੜਾ ਜਿਹੜਾ ਮਗਰ ਪਹੁੰਚਾਉਣ ਦਾ ਜਾਂ ਖੇਡਣ ਦਾ ਬੜਾ ਔਖਾ ਰਿਹਾ ਆ ਅਤੇ ਹੁਣ ਚਲੋ ਮਾਲਕ ਕਿਰਪਾ ਕਰੇ ਅਸੀਂ ਤਾਂ ਉਮੀਦ ਚਾਹੁੰਦੇ ਹਾਂ ਕਿ 100 'ਚੋਂ 105% ਹੀ ਜਿਹੜੀਆਂ ਨੇ ਉਹ ਨੰਬਰ ਲੈ ਕੇ ਜਿੱਤ ਕੇ ਆਉਣਗੀਆਂ।
क्योंकि उन्होंने भी मगर थोड़ा जा उत्साह हो फिर ही बच्चे गांह तुर सकते जो पेंडू खेत्र माँ प्यो ना मदद करे बच्चों की गांह तुर नहीं सकते। सरकार वालों जो फैसिलिटीज दी जाती ने होर वधाई जानी चाहिए कि कहना चाहते कि बच्चे जे क्योंकि बहुत प्रतिभा बच्चों के सरहदी खेत्र बच्चे जो निकल रहे हैं। हाँ जी गौरमेंट को भी हम यही चाहता चाहिए जो बच्चे खेड के आते जित के आते जो इन्होंने बनता इनका मान सम्मान इन्हों सरकार देना चाहिए क्योंकि आने वाले समय के बच्चों का गांह जरा उत्साह बढ़ेगा। भारतीय हॉकी टीम के अमृतसर जिले के कस्बा बुताला दे दिलप्रीत भी जिहड़े ने वो टीम के हिस्सा ने। दिलप्रीत के फादर सरदार बलविंदर सिंह जी साढ़े नाल ने तो दिलप्रीत सर बलविंदर जी किन्ना क्या इस वक्त खुशी महसूस हो रही है ओलंपिक बड़ी खुशी महसूस हो रही है जी साढ़े इलाके बहुत खुशी इस गल की साढ़े क्लब में बहुत खुशी है और खास मेरे सज्जना मित्र या पंजाब में भी बहुत खुशी है कि साढ़े पांच बच्चे चार बच्चे अमृतसर डिस्ट्रिक्ट जा रहे हैं पहली बार हिस्ट्री हुई है चार बच्चे इकट्ठे ही साढ़े ओलंपियन बन रहे हैं और बड़ी खुशी की गल आ और सब तो वड्डा उपराला साढ़े पंजाब गवर्नमेंट के मंत्री साहब ना स्पोर्ट्स मिनिस्टर ना किया वा कि उन्होंने जाने वे पांच लाख रुपया तोहफा दिता उन्होंने और आने वे उन्हें चंकी वधिया उन्होंने उन्होंने कहा भाई जे तुम गोल्ड मैडल आते तो दो करोड़ रुपया तुम्हें मिलेगा अगर सैकंड आते डेढ़ करोड़ रुपया मिलेगा थर्ड आते तुम करोड़ रुपया मिलेगा बहुत बड़ी अचीवमेंट की है पंजाब गवर्नमेंट ने और इस बच्चों का हौसला बहुत वधिया वधेगा और इस ना हाकी बहुत प्रमोट होगी जी। हाँ जी हाकी प्रमोट होगी तो पेंडू खेत्र जो प्लेयर ने निकले जिम्मे गुरजीत है वो म्यादिया पिंड तो बुताले तो शायद बुटाले हाकी की टीम काफ़ी स्ट्रोंोंग रही है बट इन्ह पिंड सरकार के वालों फैसिलिटीज होर जो तुम मानते होर दी जाए होर प्लेयर वधिया निकल सकते मेरी तो पंजाब गवर्नमेंट मांग वा भी जितों जितों भी ओलंपियन प्लेयर पांच निकले है ना उत्थे उन्होंने पिंड पक्का हॉस्पिटल लगना चाहिए जी कि हाकी प्रमोट किया जा सके जो ज़्यादा नहीं तो हर तहसील एक टर्फ जरूर लगना चाहिए जी उस हाकी बहुत प्रमोट होगी। ਹੋਰ ਕੀ ਤੁਹਾਡੇ ਨਾਲ ਗੱਲਬਾਤ ਹੋਈ ਸਰਕਾਰ ਪੱਖੋਂ ਕਿਉਂਕਿ ਕੁਝ ਪਲੇਅਰਸ ਦੀਆਂ ਗੱਲਾਂ ਬਾਅਦ 'ਚ ਆਉਂਦੀਆਂ ਨੇ ਕਿ ਉਹਨਾਂ ਨੂੰ ਜੋ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਜਾਂਦੇ ਜਿਵੇਂ ਇੱਕ ਨਵਜੋਤ ਸੀ ਰੈਸਲਰ ਉਹਨਾਂ ਦੀ ਇਗਜ਼ਾਮਪਲ ਹੈ ਤਾਂ ਇਸ ਤਰ੍ਹਾਂ ਸਰਕਾਰ ਜੇ ਆਪਣੇ ਵਾਅਦੇ ਨਹੀਂ ਪੂਰੇ ਕਰੇ ਤਾਂ ਖਿਡਾਰੀਆਂ ਦਾ ਮੋਰਾਲ ਕਿਤੇ ਨਾ ਕਿਤੇ ਡਿੱਗਦਾ। ਬਿਲਕੁਲ ਡਿੱਗਦਾ ਜੀ ਬਹੁਤ ਡਿੱਗਦਾ ਜੀ ਸਪੋਰਟਸ ਜਿਹੜੀ ਅੱਜ ਕੱਲ੍ਹ ਬਹੁਤ ਅਮੀਰ ਹੋ ਗਈ ਹੈ ਗੇਮ ਇਹ ਮਤਲਬ ਕਿ ਮਹਿੰਗੀ ਗੇਮ ਹੋ ਗਈ ਆ ਅਤੇ ਪੈਸੇ ਤੋਂ ਬਗੈਰ ਖੇਡੀ ਨਹੀਂ ਜਾਣੀ ਹੈ ਅਤੇ ਜਿਹੜੀਆਂ ਗੌਰਮੈਂਟਾਂ ਨੂੰ ਚਾਹੀਦਾ ਕਿ ਸਮੇਂ ਸਿਰ ਬੱਚਿਆਂ ਦੀਆਂ ਹੈਲਪ ਕਰਦੀਆਂ ਰਹਿਣ ਕਰਨ। ਤੁਹਾਡੀ ਗੱਲ ਹੋਈ ਦਿਲਪ੍ਰੀਤ ਨਾਲ ਬਾਕੀ ਸਾਰੀ ਟੀਮ ਨਾਲ ਕਿੰਨਾ ਮੋਰਾਲ ਹੈ ਔਰ ਕਿੰਨੀ ਉਮੀਦ ਹੈ ਕਿ ਗੋਲਡ ਮੈਡਲ ਜਿੱਤ ਕੇ ਲਿਆਉਣਗੇ ਦੇਸ਼ ਦਾ ਨਾਮ ਉੱਚਾ ਕਰ। ਹਾਂਜੀ ਵੇਖੋ ਜੀ ਆਪਾਂ ਪਿਛਲੀ ਪਰਫਾਰਮੈਂਸ ਵੇਖਾਂ ਤਾਂ ਆਪਣੀ ਟੀਮ ਦੀ ਪਰਫਾਰਮੈਂਸ ਬਹੁਤ ਵਧੀਆ ਵਾ ਖਾਸ ਕਰਕੇ ਮੁੰਡਿਆਂ ਦੀ ਟੀਮ ਦੀ ਅਤੇ ਮੈਂ ਤਾਂ ਉਮੀਦ ਕਰਦਾ ਵੀ ਦੋਵੇਂ ਟੀਮਾਂ ਸਾਡੀਆਂ ਕੁੜੀਆਂ ਦੀ ਟੀਮ ਤਾਂ ਮੁੰਡਿਆਂ ਦੀ ਟੀਮ ਗੋਲਡ ਮੈਡਲ ਲੈ ਕੇ ਆਉਣ। ਦਿਲਪ੍ਰੀਤ ਕਿਹੜੇ ਖੇਡ ਚੁੱਕਿਆ ਵਾ ਟੂਰਨਾਮੈਂਟ ਜਿਹੜੇ ਨੇ ਦੇਸ਼ ਦੀ ਨੁਮਾਇੰਦਗੀ ਕਰ। ਦਿਲਪ੍ਰੀਤ ਜੀ ਪਹਿਲਾਂ ਉਹਨੇ ਕਾਮਨਵੈਲਥ ਗੇਮਾਂ ਖੇਡੀਆਂ ਫਿਰ ਏਸ਼ੀਅਨ ਗੇਮਾਂ ਖੇਡੀਆਂ ਏਸ਼ੀਅਨ ਚੈਂਪੀਅਨ ਟਰੋਫੀ ਖੇਡੀ ਵਰਲਡ ਚੈਂਪੀਅਨ ਟਰੋਫੀ ਖੇਡੀ ਔਰ ਸੀਨੀਅਰ ਵਰਲਡ ਕੱਪ ਖੇਡਿਆ ਜੀ ਸਾਰੀਆਂ ਦੇ ਵਿੱਚ ਉਹ ਦੇਸ਼ ਦਾ ਦੇਸ਼ ਵੱਲੋਂ ਖੇਡ ਚੁੱਕਾ। ਹਾਂਜੀ ਹਾਂਜੀ ਖੇਡ ਚੁੱਕਾ ਜੀ। ਤਾਂ ਗੁਰਪ੍ਰੀਤ ਸਿੰਘ ਗੋਪੀ ਬਤਾਲਾ ਜਿਹੜੇ ਬਤਾਲਾ ਤੋਂ ਨੇ ਬੜੇ ਪਲੇਅਰ ਜਿਹੜੇ ਨੇ ਇਹਨਾਂ ਦੀ ਇੱਕ ਕਲੱਬ ਸੀ ਯੂਥ ਕਲੱਬ ਜਿਨ੍ਹਾਂ ਨੇ ਹਾਕੀ ਨੂੰ ਬਾਬਾ ਬਕਾਲਾ ਦੇ ਵਿੱਚ ਪੈਦਾ ਕੀਤਾ ਹੈ ਹੋਰ ਵੀ ਪਲੇਅਰ ਅੱਗੇ ਆਏ ਨੇ ਤਾਂ ਗੁਰਪ੍ਰੀਤ ਜੀ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਇਸ ਅਚੀਵਮੈਂਟ ਨੂੰ ਫਿਰ ਇੱਕ ਬਤਾਲੇ ਦਾ ਲੜਕਾ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ਲੜਕਾ ਚਾਰ ਨੌਜਵਾਨ ਜਿਹੜੇ ਨੇ ਪੇਂਡੂ ਖੇਤਰਾਂ 'ਚ ਜ਼ਿਆਦਾ ਸੰਪਰਕ ਰਹਿੰਦੇ ਅੱਜ ਇਸ ਲੈਵਲ ਤੱਕ। ਦਿਲਪ੍ਰੀਤ ਜੀ ਸ਼ੁਰੂ ਤੋਂ ਮੇਰੇ ਤੋਂ ਹੀ ਤਕਰੀਬਨ ਪੜ੍ਹਿਆ ਸੰਸਦ ਸਕੂਲ 'ਚ ਹੀ ਨਰਸਰੀ ਤੋਂ ਲੈ ਸਿਕਸ ਕਲਾਸ ਤੱਕ ਉੱਥੇ ਸਾਡੇ ਕੋਲ ਸਕੂਲ 'ਚ ਪ੍ਰੈਕਟਿਸ ਕਰਦਾ ਰਿਹਾ ਮੁੜ ਕੇ ਮਹਾਰਾ ਰਣਜੀਤ ਅਕੈਡਮੀ ਜੇ ਬਲਵਿੰਦਰ ਸਿੰਘ ਉੱਥੇ ਆਪਣੀ ਕੋਚ ਸੀ ਉੱਥੇ ਲੈ ਗਏ ਉੱਥੋਂ ਬਾਅਦ ਇਹਨਾਂ ਨੇ ਸੁਰਜੀਤ 'ਚ ਕੀਤੀ ਬਹੁਤ ਵਧੀਆ ਮਿਹਨਤ ਕੀਤੀ ਬਹੁਤ ਖੁਸ਼ੀ ਦੀ ਗੱਲ ਆ ਸਾਡੇ ਵਾਸਤੇ ਇਲਾਕੇ ਵਾਸਤੇ ਮਾਣ ਦੀ ਗੱਲ ਆ ਕਿ ਜਿਹੜੇ ਓਲੰਪਿਕ ਦੇ ਸਾਡੇ ਇਹਨਾਂ ਨੇ ਕੁਆਲੀਫਾਈ ਕੀਤਾ ਇਹ ਤੋਂ ਪਹਿਲਾਂ ਵੀ ਯੂਨੀਅਰ ਵਰਲਡ ਕੱਪ ਲਈ ਆਪਣੇ ਚਾਰ ਪਲੇਅਰ ਬਾਬਕਾਲੇ ਤਹਿਸੀਲ ਦੇ ਸੀ ਉਹ ਵੀ ਜਿੱਤ ਕੇ ਆਏ ਸੀ ਬੜੇ ਉਦੋਂ ਕੀਤਾ ਸੀ ਉਹਨਾਂ ਦਾ ਮਾਣ ਸਨਮਾਨ ਆਪਾਂ ਤਾਂ ਹੁਣ ਜਿਹੜੇ ਪੇਂਡੂ ਖੇਤਰਾਂ ਦੀ ਗੱਲ ਕੀਤੀ ਜਾਵੇ ਮੰਗ ਜਿਵੇਂ ਕੀਤੀ ਕਿ ਐਸੋ ਟਰਫ ਲਾ ਦੇਣੀਆਂ ਚਾਹੀਦੀਆਂ ਜਿਨ੍ਹਾਂ ਪਿੰਡਾਂ ਦੇ ਵਿੱਚੋਂ ਉੱਠੇ ਨੇ ਜਿਨ੍ਹਾਂ ਵੀ ਏਰੀਏ ਦੇ ਵਿੱਚੋਂ ਤਾਂ ਪਿੰਡਾਂ ਦੇ ਵਿੱਚੋਂ ਪਲੇਅਰ ਤਾਂ ਗੁਰਪ੍ਰੀਤ ਜੀ ਨਿਕਲਦੇ ਨੇ ਤੁਸੀਂ ਵੀ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਦੀ ਪ੍ਰਤਿਭਾ ਦੇਖਦੇ ਹੋ ਤਾਂ ਸਰਕਾਰ ਵੱਲੋਂ ਕੀ ਉਨੀਆਂ ਫੈਸਿਲਿਟੀਆਂ ਜੇ ਤੁਸੀਂ ਮੰਨਦੇ ਹੋਰ ਦਿੱਤੀਆਂ ਜਾਂਦੇ ਹੋਰ ਪਲੇਅਰ ਵੀ ਪੰਜਾਬ ਦੇ ਵਿੱਚੋਂ ਨਿਕਲ ਸਕਦੇ ਕਿਉਂਕਿ ਹਾਕੀ ਦੇ ਨਾਮਵਰ ਪਲੇਅਰ ਇਹੀ ਸਾਡੇ ਨਾਲ ਟੂਰਨਾਮੈਂਟ ਅਸੀਂ ਕਰਾਇਆ ਸੀ ਐਰਕਾਂ ਸਾਡੇ ਐਮ ਪੀ ਸਾਹਿਬ ਜਸਵੀਰ ਸਿੰਘ ਡਿੰਪਾ ਜੀ ਐਸਟ੍ਰੋ ਟਰਫ ਦੀ ਗੱਲ ਹੋਈ ਹੈ ਉਹ ਕਹਿੰਦੇ ਕਿ ਇਹ ਬਤਾਲੇ ਦੇ ਵਿੱਚ ਲਾਉਣੀ ਆ
ਖੇਡ ਮੰਤਰੀ ਨਾਲ ਵੀ ਉਹਨਾਂ ਦੀ ਗੱਲਬਾਤ ਹੋ ਗਈ ਹੈ, ਸਾਨੂੰ ਇੱਕ ਦੋਰੀ ਫੋਨ ਆਇਆ, ਬਲਵਿੰਦਰ ਨਾਲ ਵੀ ਹੋਈ ਹੈ ਗੱਲਬਾਤ ਉਹਨਾਂ ਦੀ, ਉਹ ਕਹਿੰਦੇ ਸੀ ਵੀ ਅਗਲਾ ਟੂਰਨਾਮੈਂਟ ਜ਼ਿਆਦਾ ਹੋ ਸਕਦਾ ਅਸੀਂ ਐਸਪੋਰਟ ਹਫ਼ਤੇ ਕਰਾਈਏ। ਸਰਕਾਰ ਨੇ ਜੋ ਅੱਜ ਖੇਡ ਮੰਤਰੀ ਸਾਹਿਬ ਨੇ ਗੱਲਬਾਤ ਕੀਤੀ ਹੈ, ਠੀਕ ਇਸ ਨਾਲ ਪ੍ਰਭਾਵ ਜਾਏਗਾ ਜਿਹੜੇ ਖਿਡਾਰੀ ਨੇ? ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ, ਪਿੱਛੇ ਵੀ ਅਸੀਂ ਗਏ ਮੈਂ ਤੇ ਬਲਵਿੰਦਰ ਮੋਹਾਲੀ, ਉਦੋਂ ਵੀ ਇਹਨਾਂ ਨੇ ਕਾਫੀ ਜਿਹੜੀਆਂ ਨੇ ਗੇਮਾਂ ਨੇ ਉਹਨਾਂ ਨੂੰ ਪਲੇਅਰਾਂ ਨੂੰ ਰਾਸ਼ੀ ਜਿਹੜੀ ਵਧਾਈ ਨਾ, ਜਿਹੜੀ ਹੁਣ ਜਿੱਦਾਂ 2 ਕਰੋੜ ਕਹਿਤਾ ਇਹਨਾਂ ਨੇ ਗੋਲਡ ਮੈਡਲ, 1.5 ਕਰੋੜ ਜਿੱਦਾਂ ਸਿਲਵਰ ਅਤੇ ਬਰੌਨ ਮੈਡਲ ਆ, ਮੇਰੇ ਖਿਆਲ 1 ਕਰੋੜ ਰੁਪਈਆ, ਇਹਦੇ ਨਾਲ ਫਿਰ ਪਲੇਅਰਾਂ ਦਾ ਹੌਸਲਾ ਵੀ ਬੜਾ ਵੱਧਦਾ ਅਤੇ ਬਹੁਤ ਖੁਸ਼ੀ ਦੀ ਗੱਲ ਆ ਸਾਡੇ ਲਈ ਅਤੇ ਸਰਕਾਰ ਦਾ ਵੀ ਬਹੁਤ ਵਧੀਆ ਉਪਰਾਲਾ। ਪਹਿਲਾਂ ਤਾਂ ਇੱਥੋਂ ਹਰਿਆਣਾ ਦੀ ਜਿਹੜੀ ਗੌਰਮੈਂਟ ਸੀ ਉਹ ਸਪੋਰਟਸ ਨੂੰ ਪ੍ਰਮੋਟ ਕਰਦੀ, ਪਰ ਹੁਣ ਪੰਜਾਬ ਸਰਕਾਰ ਨੇ ਵੀ ਬਹੁਤ ਉਪਰਾਲਾ ਕੀਤਾ। ਤਾਂ ਭਾਰਤੀ ਹਾਕੀ ਟੀਮ ਦੇ ਵਿੱਚ ਓਲੰਪਿਕਸ ਦੇ ਵਿੱਚ ਖੇਡਣ ਵਾਲੇ ਇੱਕ ਹੋਰ ਖਿਡਾਰੀ ਪ੍ਰਤਿਭਾਵਾਨ ਅਟਾਰੀ ਦੇ ਰਹਿਣ ਵਾਲੇ, ਬਿਲਕੁਲ ਪਾਕਿਸਤਾਨ ਦੇ ਨਾਲ ਅੰਤਰਰਾਸ਼ਟਰੀ ਸਰਹੱਦ ਤੇ ਜਿਹੜਾ ਅਟਾਰੀ ਸਥਿਤ ਹੈ, ਸ਼ਮਸ਼ੇਰ ਸਿੰਘ ਜੋ ਭਾਰਤੀ ਹਾਕੀ ਟੀਮ 'ਚ ਖੇਡ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ? ਹਰਪ੍ਰੀਤ ਕੌਰ। ਤੁਹਾਡੇ ਬੇਟੇ ਨੇ? ਹਾਂਜੀ। ਕੀ ਕਹਿਣਾ ਚਾਹੁੰਦੇ ਹੋ, ਇੱਕ ਤੁਹਾਡੇ ਲਈ ਕਿੰਨਾ ਕੁ ਵੱਡਾ ਦਿਨ? ਚਲੋ ਪਤਾ ਤਾਂ ਤੁਹਾਨੂੰ ਪਹਿਲਾਂ ਲੱਗ ਗਿਆ ਹੋਏਗਾ, ਹੁਣ ਓਲੰਪਿਕ ਵਿੱਚ ਦੇਸ਼ ਲਈ ਜਾ ਰਹੇ ਨੇ। ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਸਰ, ਇੰਨੀ ਖੁਸ਼ੀ ਆ ਕਿ ਅਸੀਂ ਬੋਲ ਕੇ ਉਹ ਬਿਆਨ ਨਹੀਂ ਕਰ ਸਕਦੇ ਜੋ ਸਾਨੂੰ ਇਹ ਪਰਮਾਤਮਾ ਨੇ ਇਹ ਜਿਹੜੀ ਦੇਣ ਦਿੱਤੀ ਆ, ਬਹੁਤ ਜ਼ਿਆਦਾ ਖੁਸ਼ੀ ਆ। ਤੁਸੀਂ ਅਟਾਰੀ ਰਹਿੰਦੇ ਹੋ ਬਿਲਕੁਲ ਸਰਹੱਦ ਦੇ ਉੱਪਰ, ਤਾਂ ਸਰਹੱਦੀ ਖੇਤਰਾਂ ਦੇ ਵਿੱਚੋਂ ਕਿਸ ਤਰ੍ਹਾਂ ਪਲੇਅਰ ਜਿਹੜੇ ਸੀਗੇ, ਕਿਉਂਕਿ ਫੈਸਿਲਿਟੀਜ਼ ਤੁਸੀਂ ਮੰਨਦੇ ਕਿ ਉੱਥੇ ਸਰਕਾਰ ਵੱਲੋਂ ਜਾਂ ਫੈਡਰੇਸ਼ਨ ਵੱਲੋਂ ਇੰਨੀ ਫੈਸਿਲਿਟੀ ਪਹੁੰਚਾਈ ਜਾਂਦੀ ਆ, ਕਿਸ ਤਰ੍ਹਾਂ ਦੇ ਖਿਡਾਰੀ ਜਿਹੜਾ ਉੱਥੇ ਆਪਣੇ ਆਪ ਪੈਦਾ ਹੁੰਦਾ ਜਾਂ ਕਿਵੇਂ ਉੱਥੋਂ ਜਿਹੜੀਆਂ ਫੈਸਿਲਿਟੀਜ਼ ਪਹੁੰਚਦੀਆਂ? ਸਹੂਲਤਾਂ ਤਾਂ ਕੋਈ ਇੰਨੀਆਂ ਖਾਸ ਨਹੀਂ ਹੈਗੀਆਂ ਉੱਥੇ, ਪਰ ਇਹ ਗੱਲ ਆ ਕਿ ਚਲੋ ਬੱਚੇ ਨੂੰ ਸ਼ੌਂਕ ਹੋਣਾ ਚਾਹੀਦਾ, ਜਦੋਂ ਇੱਕ ਸ਼ੌਂਕ ਹੁੰਦਾ, ਜਦੋਂ ਇੱਕ ਜਜ਼ਬਾ ਹੁੰਦਾ ਵਾ, ਤਾਂ ਉਹ ਬੱਚਾ ਉਹ ਮੁਕਾਮ ਜਿਹੜਾ ਹਾਸਲ ਕਰ ਲੈਂਦਾ ਭਾਵੇਂ ਕੋਈ ਵੀ ਹੋਵੇ। ਤੁਹਾਡੀ ਗੱਲ ਹੋਈ ਆ, ਹੁਣ ਜਦੋਂ ਕੈਂਪ ਦੇ ਵਿੱਚ ਜਾਣ ਤੋਂ ਪਹਿਲਾਂ ਕੀ ਉਹਨਾਂ ਨੇ ਕਿਹਾ, ਕਿੰਨੀ ਉਮੀਦ ਕਿੰਨੀ ਆ, ਔਰ ਤੁਸੀਂ ਕੀ ਗੱਲ? ਉਮੀਦ ਸਰ, ਸਾਨੂੰ ਤਾਂ ਹਾਲੇ ਉਮੀਦ ਨਹੀਂ ਸੀ ਹੈਗੀ, ਕਿਉਂਕਿ ਸਾਡਾ ਬੱਚਾ ਹਾਲੇ ਪਿਛਲੇ ਸਾਲ ਹੀ ਇੰਡੀਆ ਟੀਮ ਦੇ ਵਿੱਚ ਹੋਇਆ ਸੀ, ਤਾਂ ਉਸ ਤੋਂ ਪਹਿਲਾਂ ਬਹੁਤ ਪੁਰਾਣੇ ਖਿਡਾਰੀ ਹੈਗੇ ਸੀ ਉੱਥੇ, ਪਰ ਉਮੀਦ ਨਹੀਂ ਸੀ, ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇੱਥੋਂ ਤੱਕ ਸਾਡਾ ਬੱਚਾ। ਅਗਲੀ ਗੱਲ ਕਹਿ ਰਹੇ ਕਿ ਅਗਲੀ ਉਮੀਦ ਮੈਡਲ ਜਿੱਤਣ ਦੀ ਉਮੀਦ, ਹੁਣ ਕੀ ਕਹਿਣਾ ਚਾਹੀਦਾ? ਹਾਂਜੀ, ਮੈਡਲ ਜਿੱਤਣ ਦੀ ਉਮੀਦ ਆ ਸਰ, ਮੈਡਲ ਜਿੱਤ ਕੇ ਲਿਆਉਣ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਪਰਿਵਾਰ ਦਾ, ਸਭ ਦਾ ਨਾਂ ਰੋਸ਼ਨ ਕਰਨ ਬੱਚੇ, ਤੇ ਇਹਨਾਂ ਵੱਲ ਉਹ ਵੇਖ ਕੇ ਹੋਰ ਵੀ ਬੱਚੇ ਜਿਹੜੇ ਮੋਟੀਵੇਟ ਹੋਣ। ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਨੇ, ਖਲਹਿਰਾ ਤੋਂ ਜਿਹੜੇ ਖਿਡਾਰੀ ਨੇ, ਸਰ ਗੁਰਜੰਟ ਸਿੰਘ ਭਾਰਤੀ ਟੀਮ ਦੇ ਵਿੱਚ ਕਦੋਂ ਸ਼ਾਮਿਲ ਹੋਏ ਸੀ? ਇਹ 2016 ਦਾ ਵਰਲਡ ਕੱਪ ਇਹਨੇ ਖੇਡਿਆ ਸੀਗਾ, 2016 ਜੂਨੀਅਰ ਦੇ ਵਿੱਚ, 2016 ਦੇ ਵਿੱਚ ਵਰਲਡ ਕੱਪ ਖੇਡਣ ਦੇ ਬਾਅਦ ਮੈਨ ਆਫ ਦੀ ਮੈਚ ਉਦੋਂ ਬਣਿਆ ਸੀਗਾ, ਮਹਾਰਾਜ ਦੀ ਪਰਮਾਤਮਾ ਦੀ ਬੜੀ ਕਿਰਪਾ ਸੀ ਉਦੋਂ। ਉਸ ਤੋਂ ਬਾਅਦ ਅੱਗੇ ਤੋਂ ਅੱਗੇ ਹੁਣ ਓਲੰਪਿਕ ਦੇ ਵਿੱਚ ਸਿਲੈਕਸ਼ਨ ਹੋ ਗਈ ਹੈਗੀ, ਅਸੀਂ ਪਰਮਾਤਮਾ ਦਾ ਬੜਾ ਧੰਨਵਾਦ ਕਰਦੇ ਹਾਂਗੇ, ਬਹੁਤ ਬਹੁਤ। ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ 4 ਪਲੇਅਰ ਨੇ, ਸਾਰੇ ਹੀ ਜਾਂ 5ਵੇਂ ਹਾਕੀ ਦੇ ਵੀ ਪਲੇਅਰ ਨੇ, ਪਿੰਡਾਂ ਦੇ ਵਿੱਚੋਂ ਆਏ ਨੇ, ਪੇਂਡੂ ਖੇਤਰਾਂ ਦੇ ਵਿੱਚੋਂ ਇਹ ਪਲੇਅਰ ਨਿਕਲੇ ਨੇ, ਕੀ ਕਹਿਣਾ ਚਾਹੁੰਦੇ ਹੋ ਕਿ ਇੰਨੀ ਪਿੰਡਾਂ ਦੇ ਵਿੱਚੋਂ ਇੰਨੀ ਪ੍ਰਤਿਭਾ ਸਾਡੇ ਪਿੰਡਾਂ ਦੇ ਵਿੱਚ ਹੈ ਆ, ਔਰ ਸਭ ਤੋਂ ਪਹਿਲਾਂ ਜਿਹੜੀਆਂ ਸਹੂਲਤਾਂ ਨੇ ਇਹ ਕਿਵੇਂ ਦੇਖਦੇ ਹੋ? ਜੀ, ਸਾਡਾ ਬੇਟਾ ਸ਼ੁਰੂ ਤੋਂ ਇਹ ਉਹਦੇ 'ਚ ਇੱਕ ਖਾਸ ਸੀ ਵੀ ਮੈਂ ਇਹੋ ਜਿਹਾ ਪਲੇਅਰ ਬਣਾ ਕਿ ਮੇਰਾ ਇੰਡੀਆ ਲੈਵਲ 'ਤੇ ਨਾਂ ਹੋਵੇ, ਅਤੇ ਪਰਮਾਤਮਾ ਨੇ ਉਹਦੀ ਖਾਹਿਸ਼ ਪੂਰੀ ਕੀਤੀ ਹੈ, ਉਹਨੇ ਵਾਕਈ ਆਪਣੀ ਮਿਹਨਤ ਦੇ ਸਦਕਾ ਇੱਥੋਂ ਤੱਕ ਆਪਣੇ ਆਪ ਨੂੰ ਖੜਿਆ, ਅਤੇ ਉਹ ਇਸ ਵੇਲੇ ਇੰਡੀਆ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ। ਪਹਿਲਾਂ ਵੀ ਉਹ 2016 'ਚ ਵਰਲਡ ਕੱਪ ਖੇਡ ਚੁੱਕਾ ਜਿਸ 'ਚ ਮੈਨ ਆਫ ਦੀ ਮੈਚ ਸੀ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸ ਤਰ੍ਹਾਂ ਇਹਨੂੰ ਗਾਂ ਹੋਰ ਉਦਮ ਬਖਸ਼ੇ, ਅਤੇ ਇਹ ਇੰਡੀਆ ਦਾ ਨਾਂ ਜਿੱਥੇ ਰੋਸ਼ਨ ਨਾ ਕਰਨਾ ਰੋਸ਼ਨ ਕਰੇ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ ਹੋਰ ਵਧੀਆ ਪ੍ਰਭਾਵ ਬਣੇ। ਇੱਕ ਚੰਗੇ ਪਲੇਅਰ ਦਾ ਕੀ ਮੁੱਲ ਹੈ ਇੰਡੀਆ ਵਿੱਚ? ਪੇਂਡੂ ਖੇਤਰਾਂ ਦੇ ਵਿੱਚੋਂ ਇਹ ਸਾਰੇ ਨੌਜਵਾਨ ਆਏ ਨੇ, ਸਵਾਲ ਇਹ ਉੱਠਦਾ ਕਿ ਪਿੰਡਾਂ ਦੇ ਵਿੱਚ ਕਿੰਨੀ ਕੁ ਪ੍ਰਤਿਭਾ ਜੇਕਰ ਇਹਨਾਂ ਨੂੰ ਸਹੀ ਮਾਣੇ 'ਚ ਪਛਾਣਿਆ ਜਾਵੇ, ਤਰਾਸ਼ਿਆ ਜਾਵੇ, ਤਾਂ ਬਹੁਤ ਸਾਰੇ ਪਲੇਅਰ ਨਹੀਂ ਤਾਂ ਸ਼ਹਿਰਾਂ ਤੱਕ ਹੀ ਰਹਿ ਜਾਂਦੀਆਂ ਸੀਗੀਆਂ? ਔਰ ਹਾਕੀ ਖਾਸ ਕਰਕੇ ਅੰਮ੍ਰਿਤਸਰ ਇੱਕ ਸਰਹੱਦ ਤੋਂ ਨਾਲ ਲੱਗਦੇ ਜਿਹੜੇ ਪਿੰਡ ਨੇ ਜੀ, ਸਹੂਲਤਾਂ ਬਾਰੇ ਕੀ ਕਹਿਣਾ? ਸ਼ੁਰੂ ਤੋਂ ਵਿੱਚ ਇਹਦੇ ਵਿੱਚ ਮਨ ਦੇ ਵਿੱਚ ਇਹ ਖਾਸ ਸੀ ਮੈਂ ਹਾਕੀ 'ਚ ਆਪਣੇ ਆਪ ਨੂੰ ਕੋਈ ਬਣ ਕੇ ਵਿਖਾਵਾਂ। ਜਦੋਂ ਇਹਦਾ ਅਸੀਂ ਟੇਲੈਂਟ ਵੇਖਿਆ ਅਤੇ ਇਸ ਨੂੰ ਚੰਡੀਗੜ੍ਹ ਪੜ੍ਹਨ ਵਾਸਤੇ ਭੇਜ ਦਿੱਤਾ, ਉੱਥੇ ਇਹਨੇ ਆਪਣੀ ਗੇਮ ਨੂੰ ਹੀ ਨਿਖਾਰਿਆ ਜਿੱਥੇ ਆਪਣੀ ਪੜ੍ਹਾਈ ਦੇ ਨਾਲ ਨਾਲ, ਅਤੇ ਅੱਜ ਉਹਦਾ ਰਿਜ਼ਲਟ ਤੁਹਾਡੇ ਸਾਰੇ ਸਾਹਮਣੇ ਆ। ਵਾਹਿਗੁਰੂ ਕਿਰਪਾ ਕਰੇ ਇਹ ਗੋਲਡ ਮੈਡਲ ਜਿੱਤ ਕੇ ਆਉਣ, ਅਤੇ ਸਾਡੇ ਜਿੱਥੇ ਭਾਰਤ ਦਾ, ਪੰਜਾਬ ਸਰਕਾਰ ਦਾ, ਇੰਡੀਆ ਲੈਵਲ ਦੀ ਸਰਕਾਰ ਦਾ ਜੋ ਨਾਮ ਵਧਾਉਣਾ ਉਹ ਵਧਾਉਣ ਜੀ। ਤਾਂ ਭਾਰਤੀ ਟੀਮ ਦੇ ਜਿਹੜੇ ਇੱਕ ਨਾਮਵਰ ਪਲੇਅਰ ਨੇ ਹਰਮਨਪ੍ਰੀਤ ਦੇ ਪਿਤਾ ਸਾਡੇ ਨਾਲ ਨੇ, ਅੱਜ ਖੇਡ ਮੰਤਰੀ ਨਾਲ ਗੱਲਬਾਤ ਕੀਤੀ। ਹਰਮਨ ਨੇ ਹਾਕੀ ਦੇ ਵਿੱਚ ਦੇਸ਼ ਦਾ ਖੂਬ ਨਾਮ ਰੋਸ਼ਨ ਕੀਤਾ ਹੈ, ਤਾਂ ਸਰ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਜੀ ਸਰਬਜੀਤ ਸਿੰਘ। ਕਿਹੜੇ ਪਿੰਡ ਤੋਂ ਸੰਬੰਧ ਰੱਖਦੇ? ਪਿੰਡ ਤਮੋਲ
देखो जी पहला सब तो जेडे अमृतसर दे खिडारी है जेडे ओलंपिक च जा रहे है मैं उन्होंने मापिया नू उन्होंने बच्चिया नू बड़ी बहुत बहुत वधाइया दिना महाराज उन्होंने बहुत तरक्की दे मैडल लैके आन तो बड़ी खुशी महसूस होंगी है जो बच्चे ओलंपिक खेडने जाते हैं बड़ी खुशी होंगी है हरमन कदों तो और केड़े केड़े वड्डे टूरनामेंट जिहड़े देश लई खेड चुका और केड़े केड़े प्रतियोगितावां जीत चुका देखो जी ये हरमनप्रीत सिंह चैंपियन ट्रॉफी उदों अपने सैंड आई सी चैंपियन ट्रॉफी जो एशिया गेमां दे विच सिल्वर मैडल लैंदा सी ना ते वर्ल्ड कप भी खेडिया जूनियर वर्ल्ड कप इन्हां गोल्ड लिया सी हां जी फिर एक तुसीं तिमोवाल तो हो खलैरा तो गुरजंट अटारी तो म्यादियां पिंड तो वख वख पिंडां तो ये पेंडू खेतरां चों प्लेयर निकले ने सवाल उठदा कि पिंडां च बहुत सारी प्रतिभा है तक पिंड जेकर तुसीं मानदे कि होर बच्चियां नूं मोटीवेट कीता जावे होर सरकार सुधार जावे होर प्लेयर निकल सकदे ने मैं तो ना अगे भी बेनती कीती सी प्रेस नूं मैं तो एक गल कहना भी सरकारां बड़ा कुछ कर सकदियां ते इन्हां सरकार ते खास करके कैप्टन सरकार राणा सोढी साहब मिनिस्टर साहब ने ये आप खुद खुद स्पोर्ट्स खेडते रहे असीं आने भी गौरमेंट नूं बहुत ध्यान देना चाहिए आवड़े उवड़े जदों ये स्पोर्ट्स नूं तां चुकणगे ते नशे दूर होणगे ABP सौंचा जोश जज्बा जनू